ਸਾਰਿਆਂ ਨੂੰ ਬਹੁਤ ਬਹੁਤ ਵੈਲਕਮ ਇੱਥੇ ਔਰ ਬੜਾ ਹੀ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ। ਇਹ ਉਹ ਸਟੇਜ ਹੈ ਜੀ ਜਿੱਥੇ ਸਾਨੂੰ ਪੂਰੀ ਦੁਨੀਆ 'ਚ ਬੜੇ ਸਾਨੂੰ ਬੁਲਾਉਂਦੇ ਨੇ ਔਰ ਸ਼ੋਅਸ ਕਰਨ ਵਾਸਤੇ ਅਸੀਂ ਹਰ ਜਗ੍ਹਾ ਜਾਂਦੇ ਹਾਂ, ਪਰ ਇਹ ਉਹ ਸਟੇਜ ਹੈ ਜਿੱਥੇ ਅਸੀਂ ਆਪ ਕਹਿ ਕੇ ਆਉਂਦੇ ਹਾਂ। ਇਹ ਸਾਰੇ ਜ਼ੋਰ ਦੀ ਬੰਦੇ ਮਾਤਰਮ ਸਾਰੇ ਬੰਦੇ ਪਤਾ ਲੱਗਣਾ ਚਾਹੀਦਾ ਵੀ ਕੁਛ ਹੋ ਰਿਹਾ ਇੱਥੇ। ਸ਼ਹੀਦ ਭਗਤ ਸਿੰਘ ਦੇ ਯਾਦ ਦੇ ਅੰਦਰ ਅਸੀਂ ਇੱਡੀ ਵੱਡੀ ਰਾਈਡ ਕੱਢ ਕੇ ਆਏ ਬੰਦੇ ਇੱਕ ਵਾਰੀ ਹੁਣ ਜਕਾਰੇ ਦਾ ਜਵਾਬ ਉਸੇ ਜ਼ੋਰ ਦੇ ਨਾਲ ਦੇਣਾ ਸਾਰਿਆਂ ਨੇ ਅਗਲੀ ਵਾਰੀ ਆਪਾਂ ਪੂਰਾ ਬੈਂਡ ਲਗਾਵਾਂਗੇ, ਪੂਰਾ ਬੈਂਡ ਲਗਾ ਕੇ ਪੂਰਾ ਸ਼ੋਅ ਕਰਾਂਗੇ, ਪਰ ਫਿਰ ਵੀ ਤੁਹਾਡੇ ਨਾਲ ਕਰੇ ਸ਼ਹਾਦਤ ਕਾ ਜੋ ਜਾਮ ਹੈ ਪੀ ਗਏ ਸ਼ਰਧਾਂਜਲੀ ਉਨਕੇ ਨਾਮ, ਸ਼ਹਾਦਤ ਕਾ ਜੋ ਜਾਮ ਹੈ ਪੀ ਗਏ ਸ਼ਰਧਾਂਜਲੀ ਉਨਕੇ ਨਾਮ, ਇਨ ਸਭ ਸ਼ਹੀਦੋ ਕੋ ਹਮ ਕਰਤੇ ਹੈ ਪ੍ਰਣਾਮ। ਮੇਰਾ ਰੰਗ ਦੇ ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਮੇਰਾ ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ, ਉਹ ਮੇਰਾ ਰੰਗ ਦੇ ਉਹ ਮੇਰਾ ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਉਹ ਮੇਰਾ ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ, ਜਿਸ ਚੋਲੇ ਕੋ ਪਹਿਨ ਸ਼ਿਵਾਜੀ ਖੇਲੇ ਆਪਣੀ ਜਾਨ ਸੇ, ਜਿਸੇ ਪਹਿਨ ਝਾਂਸੀ ਕੀ ਰਾਣੀ ਲੁੱਟ ਗਈ ਆਪਣੀ ਆਨ ਪੇ, ਅੱਜ ਉਸੀ ਕੋ ਪਹਿਨ ਕੇ ਨਿਕਲਾ ਪਹਿਨ ਕੇ ਨਿਕਲਾ, ਅੱਜ ਉਸੀ ਕੋ ਪਹਿਨ ਕੇ ਨਿਕਲਾ, ਹਮ ਮਸਤੋਂ ਕਾ ਟੋਲਾ, ਮੇਰਾ ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਉਹ ਮੇਰਾ ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਉਹ ਮੇਰਾ ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ। ਥੈਂਕ ਯੂ ਜੀ, ਥੈਂਕ ਯੂ ਸੋ ਮਚ, ਥੈਂਕ ਯੂ। ਤਾਲੀ ਹੋ ਜਾਏ ਰਾਈਡਰਸ ਭਾਈ ਲੋਕ, ਰਾਈਡਰਸ ਭਾਈ ਲੋਕ, ਅੱਜ ਜੋ ਵੀ ਆਪਾਂ ਹੋਸਟ ਕਰ ਰਹੇ ਹਾਂ ਤੇ ਸ਼ਹੀਦਾਂ ਦੇ ਨਾਮ ਤੇ ਕਰ ਰਹੇ ਹਾਂ, ਸ਼ਹੀਦਾਂ ਦੇ ਵਾਸਤੇ ਜ਼ੋਰ ਦੀ ਤਾੜੀਆਂ। ਹੁਣ ਤੁਹਾਨੂੰ ਇੱਕ ਗੀਤ, ਪਿੰਡ ਕਬੱਡੀ ਇੱਕ ਗੀਤ ਜਿਹੜਾ ਅਸੀਂ ਕਦੇ ਆਪਣੇ ਵਤਨ ਦਾ ਆਪਣੇ ਪਿੰਡ ਨੂੰ ਜਿਹੜਾ ਹੁਣ ਵੀ ਅਸੀਂ ਇੱਕ ਪਿੰਡ ਦੀ ਵਾਲੀ ਜਗ੍ਹਾ ਤੇ ਬੈਠੇ ਹਾਂ, ਕਦੇ ਇਹਦੇ ਵਰਗੀ ਮੌਜ ਕਿਤੇ ਵੀ ਨਹੀਂ ਹੈਗੀ। ਆਪਾਂ ਸ਼ਹਿਰਾਂ ਦੇ ਅੰਦਰ ਰਹਿੰਦੇ ਹਾਂ ਲੇਕਿਨ ਉੱਥੇ ਇਹਦੇ ਵਰਗੀ ਮੌਜ ਨਹੀਂ ਹੈ। ਇੱਕ ਗੀਤ ਹੁਣ ਰਿਕਾਰਡ ਕੀਤਾ ਅਸੀਂ, ਜਲਦੀ ਉਹ ਔਨੀਅਰ ਹੋ ਰਿਹਾ ਪੂਰਾ ਖੋਲ ਦਿੱਤਾ। ਅੱਜ ਵੀ ਦਿਲ ਕਰਦਾ ਏ ਮੈਂ ਪਿੰਡ ਆਪਣੇ ਨੂੰ ਜਾਵਾਂ, ਅੱਜ ਵੀ ਦਿਲ ਕਰਦਾ ਏ ਮੈਂ ਪਿੰਡ ਆਪਣੇ ਨੂੰ ਜਾਵਾਂ, ਟੋਬੇ ਵਿੱਚ ਵੜ ਕੇ ਮਾੜੀ ਜ਼ਿੰਦਗੀ ਦਾ ਕਿਹਦੇ ਨਾਲ ਦੇ, ਉਹ ਮਿੱਟੀ ਵਿੱਚ ਖੇਡ ਦੇ ਕਬੱਡੀ ਵਾਲਾ ਦੇ, ਜ਼ਿੰਦਗੀ ਵਾਲੀ ਜ਼ਿੰਦਗੀ ਦਾ ਕਿਹਦੇ ਨਾਲ ਦੇ, ਅੱਜ ਵੀ ਦਿਲ ਕਰਦਾ ਏ ਮੈਂ
ਵਿੱਚ ਗੁਰੂਆਂ ਦੀ ਬਾਣੀ ਪੰਜਾਂ ਦਰਿਆਵਾਂ ਦਾ ਮਿੱਠਾ ਮਿੱਠਾ ਪਾਣੀ ਵਗਦੀ ਹਵਾਵਾਂ ਵਿੱਚ ਗੁਰੂਆਂ ਦੀ ਬਾਣੀ ਪੰਜਾਂ ਦਰਿਆਵਾਂ ਦਾ ਮਿੱਠਾ ਮਿੱਠਾ ਪਾਣੀ ਲੱਗਦੀ ਹੈ ਤਾਜੀ ਹਰਿਆਦ ਪੁਰਾਣੀ ਲੱਗਦੀ ਹੈ ਤਾਜੀ ਹਰਿਆਦ ਪੁਰਾਣੀ ਬੇਬੇ ਵਾਲੂ ਗੜੀ ਔਖੀ ਜਿੱਤ ਤੋਂ ਮਟਾਉਣੀ ਤੋਂ ਮਟਾਉਣੀ ਵਾਣੀ ਮਾਏ ਆਪਣੇ ਵਤਨ ਨੂੰ ਪ੍ਰਮੋਟ ਕਰਨਾ ਜ਼ਰੂਰੀ ਹੈ, ਪੂਰੇ ਵਰਲਡ ਚ ਪ੍ਰਮੋਟ ਹੋ ਗਈ ਹੈ ਚੀਜ਼। ਤੇ ਏਦਾਂ ਹੀ ਮੈਂ ਕਿਹਾ ਸੀ ਕਿ ਜਿਹੜੇ ਆਪਣੇ ਭਰਾ ਦੂਰ ਰਹਿੰਦੇ ਨੇ ਉਹਨਾਂ ਦਾ ਦੂਰ ਵਤਨ ਪਰ ਦਿਲ ਤੋਂ ਨੀ ਦੂਰ ਇੱਕ ਵਾਰੀ ਰੋਜ਼ ਯਾਦ ਆਉਂਦਾ ਹੈ ਜ਼ਰੂਰ। ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ, ਵੰਦੇ ਮਾਤਰਮ। ਭਾਈਓ ਸੱਚ ਬਤਾ ਰਹਾ ਹੂੰ, ਸਟੇਜ ਪੇ ਚੜਨੇ ਸੇ ਪਹਿਲੇ ਜੋ ਐਕਸਾਈਟਮੈਂਟ ਥੀ, ਅਭੀ ਰੋਂਗਟੇ ਖੜੇ ਹੋ ਚੁੱਕੇ ਮੇਰੇ ਆਪ ਲੋਗੋਂ ਕੀ ਆਵਾਜ਼ ਸੇ। ਸੋ ਇੱਕ ਵਾਰ ਜ਼ੋਰ ਸੇ ਫਿਰ ਸੇ, ਪਵਨ ਸਿੰਘ, ਭਗਤ ਸਿੰਘ, ਸੁਖਦੇਵ, ਸੁਖਦੇਵ ਜ਼ਿੰਦਾਬਾਦ, ਰਾਜਗੁਰੂ ਜ਼ਿੰਦਾਬਾਦ, ਰਾਜਗੁਰੂ ਜੀ।
ਮੇਰੇ ਬੁਲਾਤੀ ਸੁਪਨੇ ਜਦੋਂ ਕੋਈ ਫਰਾਰੀ ਆਉਂਦੀ ਹੈ ਮੇਰੇ ਸੁਪਨੇ गाइस सो इवेंट लगभग खत्म हो चुका है यहाँ पे और अभी जो आपने शूट देखा था जो बुलेट ग्रुप था वो अस्त्रा ग्रुप था। तो यहाँ से अब हम लोग निकल रहे हैं वापस दिल्ली के लिए और इवेंट लगभग खत्म हो चुका है, वहाँ पे सारा सब ओवर हो गया है। सो अपनी एंटोर्क जो है वो यहाँ पे पास है, मेरी एंटोर्क है ये और ये धार्मिक राइडर हर्ष की एंटोर्क है। बाकी हमारे जो ग्रुप के कुछ मेम्बर्स हैं वो उस साइड खड़े हैं, कुछ पिछड़े हुए दो यार यहाँ खड़े हैं अपने। सो बस वेट हो रहा है हर्ष का भी और हर्ष जब आएगा तो फिर निकलते हैं सारे लोग, बड़े लोग लोअर साइड। जो मैंने शूट किया था रास्ते में आते वक्त, सो पता नहीं कैसे गलती से वो रिकॉर्डिंग बीच में जो है पॉज हो गई और किसी वजह से वो शूट पूरा हो नहीं पाया। सो फिर भी मैं जितना चाहता था और जितना मैंने कोशिश करी उतना मैंने कवर अप किया अपनी साइड से। उसके अलावा जो शॉट यहाँ पे पॉसिबल हो पाए लेने वो मैंने लिए। आप लोगों को मैं अच्छे से बस यही दिखाना चाहता हूँ कि यार सारी चीज़ ज़रूरी नहीं कि राइडिंग सिर्फ फन के लिए की जाती है, अपने देश के लिए भी राइडिंग की जाती है। जितने जवान शहीद होते हैं और जो हुए हैं सो उन्हीं के लिए एक सीरियस नोट पे राइड रखी गई थी और ये रैली थी। काफ़ी ज़्यादा राइडर्स आए थे जो हमें पता लगा और जो हमने लाइनअप देखा था। कम से कम आपको सिंपल फॉर्म में बताऊँ तो लगा लो आप 4 से 5 किलोमीटर तक जो वे है, मतलब उतने राइडर्स थे। सो चलो फिर निकलते हैं। तो इसी के नोट पे इस ब्लॉग को यहीं पे एंड करेंगे। होप करता हूँ वीडियो आपको अच्छी लगी होगी। अगर आपको अच्छी लगी हो सो वीडियो को लाइक करना, चैनल को सब्सक्राइब करना, शेयर करना और कमेंट करके बताना कि वीडियो कैसी लगी। इसके अलावा भी हमारे कुछ और राइड्स प्लान हैं जिसके बारे में मैं आप लोगों को ज़रूर बताऊँगा। सो मेक श्योर कि आप चैनल को सब्सक्राइब करके रखें और आप पॉपअप आ रहा होगा यहाँ पे, इंस्टाग्राम का जो है लिंक आ रहा होगा, फॉलो करो मुझे वहाँ पे। सो आपको लाइव अपडेट्स मिलते रहेंगे वहाँ पे। सो अपने धार्मिक भाई भी यहाँ पे ब्लॉग करते हुए पीछे ब्लॉग कर रहे हैं। सो मेक श्योर जो धार्मिक राइडर है इसका भी चैनल सब्सक्राइब करो, वीडियोज़ देखो, दोनों के चैनल पर वीडियोज़ आएंगी। प्लीज़ सब्सक्राइब करो इंस्टाग्राम पे, दोनों को फॉलो करो। दोनों का मैं जो है आपको यहाँ पे पॉपअप दिख रहा होगा, मैं डाल दूंगा दोनों का इंस्टाग्राम नेम। सो होप करता हूँ वीडियो अच्छी लगी। इसी नोट पे करते हैं वीडियो को यहीं पे क्लोज। सो टिल देन साइनिंग ऑफ, दिस इज इंडिया ऑन टू वीज़। बाय बाय।